संत जरनैल सिंह खालसा भिंडर वाले होए आ ना भी वह सरकारी बंदा नहीं सी ते बहुत जड़ा आ ना वह सिक्खी दे नाल दुख रखण वाला ते सिक्खी नाल प्यार करण वाला बंदा सी। हाँ जी वीरो भैनो वाहिगुरू जी का खालसा वाहिगुरू जी की फतेह। अज फिर तुहाडे नाल सांझ पाउण लगा ते कोशिश करी दी आ जिहड़े करंट मुद्दे होंदे आ उहनां दे गल कीती जावे अपने भैण भरावां नूं माड़ा मोटा सुचेत कीता जावे ते किसे दे वी जे खाने गल पै जावे ते किसे दा जिहड़ा आ घर बच सकदा आ किसे नूं सट पिट लगण तों बच सकदा आ बंदा ते क्यों ना कीता जावे। अज बोल सकदे आ अज कई कुछ जर सकदे आ ते करना वी चाहीदा। कल नूं नहीं करन जोगे होवांगे ते फिर बहि जावांगे घरे। चलो खैर अज एक नुक्ते दे उत्ते मैं गल करदा आ। कई साडे जिहड़े भैण भरा हैगे आ ना वह उहनां दे विच किते ना दिमाग च हैगा आ भी जिहड़ा संत जरनैल सिंह खालसा भिंडर वाले होए आ ना भी वह सरकारी बंदा नहीं सी ते बहुत जिहड़ा आ ना वह सिक्खी दे नाल दुख रखण वाला ते सिक्खी नाल प्यार करन वाला बंदा सी। हुण मैं थोड़ा जिहा पिछोकड़ दे विचों जिहड़ा आ गल करदा ते मैं तुहानूं तत्थ भी दिन्ना भी मैं कित्थों गल कर रहा तुहाडे भी बहुत ईजी जिहड़ी आ गल पकड़ च आ जाऊगी। जिहड़ा संत जरनैल सिंह खालसा आ वह आपां नूं पता आ भी वह मुखी रहे आ है ना दमदमी टकसाल मैता चौंक दे ते दमदमी टकसाल जिहड़ी आ इक आम डेरिया वांगू डेरा आ। ठीक है आपां उहदी झूठियां सिफतां कर करके उहनूं बणाता भी वह भाई मणि सिंह तों चलदी आ रही है बाबा सिंह बंदा सिंह बहादुर तों चलदी आ रही आ ते बाबा दीप सिंह तों चलदी आ रही आ ते हौली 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 करदे करांदिआं आपां उहनूं लै गए गुरु गोबिंद सिंह जी तों चलदी आ रही आ जदकि इह इक निर्मलिआं दा टोला सीगा ते जिहनूं हौली हौली 80 दे दहाकिआं दे विच इहनूं दमदमी टकसाल बणाता। पहला मैता चौंक सीगा ते फिर दमदमी टकसाल ते होर चलो जो भी होया आपां नूं पता आ वह बहुत किताबां ने जिहदे विचों इह सारा कुछ जिहड़ा आ पढ़िया सुनिया ते समझिया जा सकदा। गल इह नहीं हैगी, गल इह आ भी इक आम डेरा आ जिवें होर डेरे हैगे आ भावें उह नूर मैलियां दे डेरे आ भावें नानक सरियां दे डेरे आ भावें निहंगां दे डेरे आ भावें निर्मलिया दे डेरे आ श्री चंद दे डेरे आ होर किहड़े किहड़े है ना पनियारे वाला की ते फलाणा की ते टिंगाणा की ते सारे आ डेरे आपां नूं पता आ एक एक पिंड दे विच 10-10 डेरे आ ते इन्हां इदां दे ही डेरियां दे विचों एक जिहड़ा आ दमदमी टकसाल भी डेरा आ जिस च जिहड़ा आ कर्मकांड हुंदे आ होर सारा कुछ हुंदा अपणियां मर्यादावां लागू ने उत्थे होर सारा कुछ इदां दे लल्ले भब्बे चलदे आ ते दमदमी टकसाल दे भी जिहड़ी आ किन्नियां ब्रांचां हैगियां ने मैता चौंक आ अजनाला आ होर किन्ना कुछ आ आपां नूं पता आ जदों मैता चौंक वाले दा प्रधान जिहड़ा आ हुणे धूमा आ ते इहनू जदों फिट करना सी ते किवें के एस गिल ने इहनू फिट कीता अमेरिका तों लिजा के वह भी बहुत लंबा चैप्टर आ वह भी किसे दिन फिर डिस्कस करांगे। पर जदों इन्नू बिठाना भी सी किवें राम सिंह होना दी ते इन्हां दे धड़े दी लड़ाई होई भी कौन जिहड़ा आ डेरे ते बैठूगा जिवें आम डेरियां दे विच कोई मेन बाबा हुंदा मर मुर जांदा ते फिर जदों उहदे पैरोकार हुंदे आ उहनां ने बैणा हुंदा गद्दी दे उत्ते ते लड़दे आ आपस च उवें ही इत्थे भी लड़ाई होई सी हुंदी रहिंदी आ डेरे दी प्रधानगी करके। उसे डेरे दे विचों आ डेरे दे विच इक टाइम दे उत्ते एक मुखी बनिया बंदा संत बाबा जरनैल सिंह खालसा भिंडरां वाला। बस इन्नी उस बंदे दी जिहड़ी आ कह लो भी माण ताण जे करना आ उहनूं समझणा भी उह बंदा कौण सी ते बस उह इक डेरे दा मुखी सी। हालांकि उह डेरे दा मुखी जदों बनन लगा सी ते किवें होर जिहड़े पहलां तों ਭਾਵੇਂ ਉਹ ਕਰਤਾਰ ਸਿੰਘ ਦੇ ਮੁੰਡੇ ਸੀ ਭਾਈ ਅਮਰੀਕ ਸਿੰਘ ਹੁਣੀ ਅਤੇ ਹੋਰ ਜਿਵੇਂ ਉਹਨਾਂ ਨੂੰ ਪ੍ਰਧਾਨ ਥਾਪਣਾ ਸੀ ਅਤੇ ਕਿਵੇਂ ਸਰਕਾਰ ਦੀ ਸ਼ੈਅ ਦੇ ਉੱਤੇ ਭਿੰਡਰਾਂ ਵਾਲਿਆਂ ਨੂੰ ਬਿਠਾ ਦਿੱਤਾ ਗਿਆ ਨਾਲ ਦੀ ਨਾਲ ਇਹ ਆਪਣੇ ਆਪ 'ਚ ਵੀ ਇੱਕ ਬਹੁਤ ਲੰਬਾ ਵਿਸ਼ਾ ਆ ਅਤੇ ਇਹਦੇ 'ਤੇ ਵੀ ਗੱਲ ਕਰਾਂਗੇ ਜੇ ਮੌਕਾ ਕਦੇ ਲੱਗਿਆ। ਪਰ ਚਲੋ ਖੈਰ ਭਿੰਡਰਾਂ ਵਾਲੇ ਨੂੰ ਥਾਪ ਦਿੱਤਾ ਗਿਆ
ਟਕਸਾਲ ਦਾ ਮੁਖੀ ਬਣਾ ਕੇ ਅਤੇ ਜਿਹੜਾ ਆ ਬਸ ਉਹ ਜਿਹੜਾ ਆ ਆਪਣਾ ਡੇਰਾ ਸਾਂਭਦੇ ਰਹੇ ਅਤੇ ਜਿਵੇਂ ਆਪੂ ਬਣਿਆ ਆਹ ਵੀਰ ਤੁਰਿਆ ਫਿਰਦਾ ਜਿਹੜਾ ਖਾਲਸਾ ਵਹੀਰ ਵਾਲਾ ਇੱਦਾਂ ਹੀ ਜਿਹੜਾ ਆ ਭਿੰਡਰਾਂ ਵਾਲਿਆਂ ਨੇ ਅੱਤ ਚੱਕੀ ਹੋਈ ਸੀ ਬੇਸਿਕਲੀ ਅਤੇ ਭਿੰਡਰਾਂ ਵਾਲਿਆਂ ਦੇ ਹੀ ਨਕਸ਼ੇ ਕਦਮ 'ਤੇ ਚੱਲਦਾ ਪਿਆ ਅਤੇ ਉਵੇਂ ਹੀ ਹੂ ਬਹੂ ਉਹੋ ਜਿਹੇ ਕੱਪੜੇ ਪਾਉਣੇ ਚਾਲੂ ਹੋ ਗਿਆ ਅੰਮ੍ਰਿਤਪਾਲ ਜਿਹੜਾ ਆ ਅਤੇ ਉਵੇਂ ਹੀ ਗੱਲਾਂ ਕਰਦਾ ਉਹੀ ਅੱਖਰ ਜਿਹੜੇ ਉਹ ਵਰਤਦੇ ਸੀ ਪੁਰਾਣੇ ਜ਼ਮਾਨੇ ਜਿਹੜੀ ਪੰਜਾਬੀ ਦੇ ਆਮ ਅੱਖਰ ਬੋਲੇ ਜਾਂਦੇ ਸੀ ਜੋ ਅੱਜ ਕੱਲ੍ਹ ਲੋਕ ਨਹੀਂ ਵਰਤਦੇ ਉਹੋ ਜਿਹੇ ਅੱਖਰ ਬੋਲਦਾ ਆ ਉਵੇਂ ਹੀ ਪਹਿਰਾਵਾ ਕਰ ਲਿਆ ਉਵੇਂ ਦਮਾਲਾ ਬੰਨਣਾ ਚਾਲੂ ਕਰਤਾ ਵੀ ਪ੍ਰਭਾਵ ਪਵੇ ਵੀ ਆ ਜਿਹੜਾ ਆ ਅੱਜ ਦੀ ਸਥਿਤੀ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਜਿਹੜਾ ਆ ਇਹ ਨਵਾਂ ਭਿੰਡਰਾਂ ਵਾਲਾ ਹੈਗਾ ਆ ਠੀਕ ਆ ਲੋਕ ਮੰਨਦੇ ਵੀ ਨੇ ਕੰਪੈਰੀਜ਼ਨ ਵੀ ਕਰਦੇ ਨੇ ਸਾਰਾ ਕੁਛ ਕਰਦੇ ਆ ਖੈਰ ਜੇ ਤੁਸੀਂ ਭਿੰਡਰਾਂ ਵਾਲੇ ਕਿੱਥੋਂ ਅਸਟੈਬਲਿਸ਼ ਹੁੰਦੇ ਆ ਕਿਵੇਂ ਆਉਂਦੇ ਆ ਕਿਵੇਂ ਜਿਹੜਾ ਆ ਉਹਦੇ 'ਤੇ ਬਿਠਾ ਦਿੱਤੇ ਜਾਂਦੇ ਆ ਲੋਕਾਂ ਦੇ ਸਿਰਾਂ ਦੇ ਉੱਤੇ ਤੁਸੀਂ ਔਨ ਏਅਰ ਚੈਨਲ ਦਾ ਜਿਹੜਾ ਸਰਬਜੋਤ ਸਿੰਘ ਮੱਕੜ ਦੇ ਨਾਲ ਰੀਸੈਂਟਲੀ ਮਨਜੀਤ ਸਿੰਘ GK ਦੀ ਜਿਹੜੀ ਆ ਨਾ ਇੰਟਰਵਿਊ ਹੋਈ ਆ ਉਹ ਜ਼ਰੂਰ ਸੁਣ ਲਿਓ ਠੰਡੇ ਦਿਮਾਗ ਦੇ ਨਾਲ ਉਹਨੂੰ ਸੁਣਿਓ ਉਹਨੂੰ ਸਮਝਿਓ ਅਤੇ ਫਿਰ ਵਿਚਾਰਿਓ ਬਈ ਯਾਰ ਕਿੰਨਾ ਗੁੰਝਲਦਾਰ ਇਹ ਸਾਰਾ ਵਰਤਾਰਾ ਆ ਕਿੱਦਾਂ ਇੰਦਰਾ ਗਾਂਧੀ ਵੱਲੋਂ ਇੱਕ ਸਿੱਖ ਸ਼ਖਸੀਅਤ ਜਥੇਦਾਰ ਸੰਤੋਖ ਸਿੰਘ ਜੋ ਮਨਜੀਤ ਸਿੰਘ GK ਦਾ ਬਾਪ ਸੀ ਉਹਨੂੰ ਜਿਹੜਾ ਪਿਕਚਰ ਦੇ ਵਿੱਚ ਲਿਆਂਦਾ ਗਿਆ ਤਾਂ ਕਿ ਉਹਦੇ ਥਰੂ ਸਿੱਖਾਂ ਨੂੰ ਜਿਹੜਾ ਆ ਰੱਸੇ ਦੇ ਵਿੱਚ ਬੰਨਿਆ ਜਾ ਸਕੇ ਅਤੇ ਮੁੜ ਕੇ ਜਿੱਥੇ ਮਰਜ਼ੀ ਟੰਗਿਆ ਜਾ ਸਕੇ ਕਿਵੇਂ ਉਹਨੂੰ ਅਸਟੈਬਲਿਸ਼ ਕੀਤਾ ਗਿਆ ਉਹਨੂੰ ਇੰਨੀ ਪਾਵਰ ਦਿੱਤੀ ਗਈ ਉਹਨੂੰ ਨਾਲ ਰੱਖਿਆ ਗਿਆ ਇੰਦਰਾ ਗਾਂਧੀ ਵੱਲੋਂ ਅਤੇ ਕਿੰਨੀ ਉਹਦੀ ਸਾਂਝ ਸੀਗੀ ਆਪਣਾ ਭਿੰਡਰਾਂ ਵਾਲਿਆਂ ਦੇ ਨਾਲ ਜਥੇਦਾਰ ਸੰਤੋਖ ਸਿੰਘ ਦੀ ਅਤੇ ਉਹ ਆਪਣੇ ਆਪ ਦੇ ਵਿੱਚ ਸਮਝਣ ਵਾਲੀ ਗੱਲ ਆ ਉਹ ਬਹੁਤ ਜ਼ੋਰ ਮੰਗਦੀ ਆ ਉਹ ਜ਼ਰੂਰ ਤੁਸੀਂ ਸੁਣਿਓ ਅਤੇ ਦੇਖਿਓ ਵੀ ਕਿੰਨਾ ਇਹਨਾਂ ਲੋਕਾਂ ਨੇ ਜਿਹੜਾ ਆ ਬ੍ਰੇਨ ਵਾਸ਼ ਕੀਤਾ ਆ ਸਿੱਖ ਪੰਥ ਦਾ ਅਤੇ ਕਿਵੇਂ ਉਦੋਂ ਵੀ ਬਹੁਤ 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 ਗੁੰਝਲਦਾਰ ਇਹ ਸਾਰਾ ਵਰਤਾਰਾ ਆ ਜੋ 78 ਤੋਂ ਲੈ ਕੇ 92-93 ਤੱਕ ਹੋਇਆ ਆ ਆ ਇੱਕ ਵੀਡੀਓ ਦੇ ਵਿੱਚ ਇੱਕ ਸੈਸ਼ਨ ਦੇ ਵਿੱਚ ਇੱਦਾਂ ਬਹਿ ਕੇ ਗੱਲ ਇਹ ਨਹੀਂ ਹੋ ਸਕਣੀ ਕਿਉਂਕਿ ਜਿਹੜੇ ਪਾਸੇ ਨੂੰ ਅਸੀਂ ਸੋਚ ਨੂੰ ਲੈ ਕੇ ਜਾਵਾਂਗੇ ਜਿਹੜੇ ਇੱਕ ਵਰਤਾਰੇ ਵੱਲ ਵੀ ਆਪਾਂ ਗੱਲ ਕਰਾਂਗੇ ਮੰਨ ਲਓ ਵੀ ਜਿਹੜਾ 78 ਦੇ ਵਿੱਚ ਇਹਨਾਂ ਨੇ ਨਿਰੰਕਾਰੀਆਂ ਦੇ ਉੱਤੇ ਅਟੈਕ ਕਰਨਾ ਸੀ ਵਿਸਾਖੀ ਵਾਲੇ ਦਿਨ 'ਤੇ ਉਹ ਨਿਰੰਕਾਰੀ ਕਿਵੇਂ ਬਣੇ ਕਿਹਦੀ ਸਪੋਰਟ ਤੋਂ ਬਣੇ ਕਿੱਦਾਂ ਆਏ ਕਿਵੇਂ ਟਕਸਾਲ ਵਾਲਿਆਂ ਨੇ ਆਪਣੇ ਜਿਹੜੇ ਬੰਦੇ ਪਿੱਛੇ ਖਿੱਚ ਲਏ ਐਨ ਮੂਮੈਂਟ 'ਤੇ ਅਤੇ ਮੁੜ ਕੇ ਜਿਹੜਾ ਆ AKJ ਦੇ ਬੰਦੇ ਮਰਵਾ 'ਤੇ ਅਤੇ ਮੁੜ ਕੇ ਉਹਨਾਂ ਦੇ ਮੋਢਿਆਂ 'ਤੇ ਰੱਖ ਕੇ ਚਲਾਈ ਕਿਵੇਂ ਜਿਹੜਾ ਆ ਰਣਜੀਤ ਸਿੰਘ ਜਿਹੜੇ ਹੁਣ ਵੀ ਜਿਉਂਦੇ ਜਾਗਦੇ ਨੇ ਜਥੇਦਾਰ ਰਣਜੀਤ ਸਿੰਘ ਉਹਨਾਂ ਤੋਂ ਜਿਹੜਾ ਆ ਨਿਰੰਕਾਰੀਆਂ ਨੂੰ ਮਰਵਾਇਆ ਮੁੜ ਕੇ ਭਗੌੜਾ ਬਣਾਤਾ ਅਤੇ ਅੱਜ ਵੀ ਉਹ ਭੁੱਖੇ ਨੰਗੇ ਤੁਰੇ ਫਿਰਦੇ ਆ ਮੈਂ ਬੈਡ ਵੇ ਦੇ ਨਾਲ ਨਹੀਂ ਕਹਿ ਰਿਹਾ ਮੈਂ ਤਾਂ ਕਹਿ ਰਿਹਾ ਵੀ ਕਿਵੇਂ ਉਹਨਾਂ ਨੂੰ ਵਾਅਦਾ ਕੀਤਾ ਸੀ ਵੀ ਤੁਹਾਨੂੰ ਸੋਨੇ ਦੇ ਨਾਲ ਤੋਲ ਦਿਆਂਗੇ ਅਤੇ ਉਹ ਅੱਜ ਵੀ ਉਹਨਾਂ ਦੇ ਦਿਲ 'ਚ ਹੈਗਾ ਆ ਵੀ ਯਾਰ ਮੇਰੀ ਤਾਂ ਬਾਂਹ ਤੱਕ ਨਹੀਂ ਫੜੀ ਸੋਨੇ ਦੇ ਵਿੱਚ ਤੋਲਣਾ ਤਾਂ ਬਹੁਤ ਦੂਰ ਦੀ ਗੱਲ ਸੀ ਕਿਵੇਂ ਜਿਹੜੇ ਆ ਟਕਸਾਲੀ ਮਰਵਾਉਂਦੇ ਰਹੇ ਨੇ ਅਖੰਡ ਕੀਰਤਨੀ ਜੱਥੇ ਦੇ ਬੰਦਿਆਂ ਨੂੰ ਤਾਂ ਕਰਕੇ ਫਿਰ ਅਖੰਡ ਕੀਰਤਨੀ ਜੱਥੇ ਵਾਲਿਆਂ ਨਾਲ ਇਹਨਾਂ ਦਾ ਕਲੈਸ਼ ਰਹਿੰਦਾ ਰਿਹਾ ਕਿਵੇਂ ਫਿਰ ਇੱਕ ਦੂਜੇ ਦੇ ਬੰਦਿਆਂ ਨੂੰ ਜਿਹੜਾ ਆ ਟਾਰਗੇਟ ਕਰਦੇ ਰਹੇ ਨੇ ਅਤੇ ਮੁਖਬਰ ਬਣ ਕੇ ਇੱਕ ਦੂਜੇ ਦੇ ਬੰਦੇ ਫੜਾਉਂਦੇ ਰਹੇ ਨੇ ਫੜਵਾਉਂਦੇ ਰਹੇ ਨੇ ਅਤੇ ਮਰਵਾਉਂਦੇ ਰਹੇ ਨੇ ਸੋ ਬਹੁਤ ਕੁਛ ਆ ਵਿਚਾਰਨ ਵਾਲਾ ਬਹੁਤ ਕੁਛ ਆ ਗੱਲਾਂ ਕਰਨ ਵਾਲਾ ਇਹ ਜਿੱਦਾਂ ਮੈਂ ਅੱਗੇ ਵੀ ਕਿਹਾ ਇੰਨਾ ਸੌਖਾ ਨਹੀਂ ਹੈਗਾ ਬਹੁਤ ਗੁੰਝਲਦਾਰ ਆ ਬਹੁਤ ਇਸ 'ਚ ਗੱਲਾਂ ਨੇ ਜਿਹੜਾ ਵੀ ਇੱਕ ਟੌਪਿਕ ਆ ਸਾਰੀ ਜਿਹੜਾ ਵਰਤਾਰਾ ਹੋਇਆ ਵਰਤੀਰਾ ਹੋਇਆ ਇਹਦੇ ਵਿੱਚੋਂ ਇੱਕ ਟੌਪਿਕ ਇੱਕ ਨੁਕਤਾ ਵੀ ਫੜਾਂਗੇ ਤਾਂ ਬਹੁਤ ਜਿਹੜੀ ਆ ਦੇਰ ਲੱਗਣੀ ਆ ਬਟ ਸਿੰਪਲ ਗੱਲ ਜੇ ਤੁਸੀਂ ਸਾਰਾ ਓਵਰਆਲ ਇਸ ਚੀਜ਼ ਦੀ ਪਿਕਚਰ ਦੇਖਣੀ ਹੈ ਅਤੇ ਉਹ ਇੰਟਰਵਿਊ ਜ਼ਰੂਰ ਦੇਖਿਓ ਤੁਹਾਨੂੰ ਪਤਾ ਲੱਗ ਜੂਗਾ ਇਹ ਬੰਦਾ ਕਿੱਥੋਂ ਲਿਆ ਕੇ ਕਿਵੇਂ ਫਿੱਟ ਕਰਦੇ ਨੇ ਇਹ ਸਾਰੀ ਗੱਲ ਮੇਰੀ ਕਰਨ ਦਾ ਤਾਂ ਮਤਲਬ ਆ ਵੀ ਇਸੇ ਬੇਸਿਸ 'ਤੇ ਹੁਣ ਜਿਹੜਾ ਆ ਦੁਬਈ ਤੋਂ ਬੰਦਾ ਲਿਆ ਕੇ ਫਿੱਟ ਕਰ ਦਿੱਤਾ ਗਿਆ ਅਤੇ ਉਹ ਬੰਦਾ ਉੱਦਾਂ ਤਾਂ ਕਹਿੰਦਾ ਵੀ ਜਿਹੜਾ ਨਸ਼ੇ ਵਾਲਾ ਫੜਿਆ ਗਿਆ ਉਹਨੂੰ ਮਾਰ ਦਿਆਂਗੇ ਜਿਹੜਾ ਇੱਦਾਂ ਹੁੰਦਾ ਸੋਧਾ ਲਾ ਦਿਆ ਕਰੋ ਆ ਜਿਆ ਕਰੋ ਪਰ 300 ਤੋਂ ਵੱਧ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਹੋਏ ਬੇਅਦਬੀ ਹੋਈ ਉਹਦੇ ਬਾਰੇ ਅੱਜ ਤੱਕ ਇੱਕ ਅੱਖਰ ਉਹਦੇ ਮੂੰਹੋਂ ਨਹੀਂ ਨਿਕਲਿਆ ਕਿਉਂਕਿ ਪਤਾ ਆ ਵੀ ਜਿਹੜੀ ਉਹਦੀ ਰਿਪੋਰਟਾਂ ਨੇ ਜਿਹੜਾ ਉਹਦਾ ਨਿਚੋੜ ਕੱਢਿਆ ਲੋਕਾਂ ਨੇ ਉਹ ਸਿੱਧਾ ਬਾਦਲ ਧਿਰ ਨੂੰ ਜਾਂਦਾ ਆ ਉਹਦਾ ਜਿਹੜਾ ਆ ਇਲਜ਼ਾਮ ਅਤੇ ਉਹ ਉਹਨਾਂ ਖਿਲਾਫ਼ ਬੋਲਣਾ ਨਹੀਂ ਚਾਹੁੰਦਾ ਕਿਉਂਕਿ ਉਹਨਾਂ ਦਾ ਲਿਆਂਦਾ ਹੋਇਆ ਫਿੱਟ ਕੀਤਾ ਹੋਇਆ ਬੰਦਾ ਆ
ਕਿਵੇਂ ਜਿਹੜਾ ਆ ਟ੍ਰੇਲਰ ਦੇ ਟ੍ਰੇਲਰ ਭਰ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਣੀ ਦੇ ਨਾਲ ਮੀਂਹ ਦੇ ਨਾਲ ਫੋਰਨ ਕੰਟਰੀਆਂ ਦੇ ਵਿੱਚ ਖਰਾਬ ਹੋ ਗਏ, ਕਦੇ ਬੋਲਿਆ ਉਹਨੇ ਕਿੰਨਾ ਕੁਝ ਹੋ ਰਿਹਾ, ਉਹ ਕਦੇ ਨਹੀਂ ਬੋਲੂਗਾ। ਜਿਹੜਾ ਬੰਦਾ ਇਹ ਕਹਿੰਦਾ ਵੀ ਇੰਨੀ ਛੋਟੀ ਜਿਹੀ ਕੋਈ ਮਿਸਟੇਕ ਹੋ ਜੇ ਤੇ ਤੁਸੀਂ ਬੰਦਾ ਸੋਧਿਆ ਕਰੋ, ਇੱਥੇ ਆ ਜਾਇਆ ਕਰੋ, ਮੈਂ ਦੇਖ ਲਾਂਗਾ, ਆਹੀ ਕੁਝ ਜਿਹੜਾ ਆ ਇਹੀ ਬੜਕਾਂ ਇਹੀ ਗੱਲਾਂ ਜਿਹੜੀਆਂ ਨੇ ਉਦੋਂ ਹੋਈਆਂ ਨੇ 78 ਤੋਂ ਲੈ ਕੇ, ਤੇ ਤੁਹਾਨੂੰ ਪਤਾ ਹੀ ਆ ਸਾਰਾ, ਤੇ ਇਹੀ ਗੱਲਾਂ ਹੁਣੇ ਕਰਦਾ ਪਿਆ। ਜੇ ਆਪਾਂ ਕਹਿੰਦੇ ਹਾਂ ਵੀ ਇਹ ਬੰਦੇ ਫਿਰ ਮਰਵਾਊਗਾ ਫਿਰ ਉਹ ਕਰੂਗਾ, ਤੇ ਲੋਕੀ ਕਹਿੰਦੇ ਆ ਵੀ ਤੁਸੀਂ ਜਰ ਨਹੀਂ ਸਕਦੇ, ਤੁਸੀਂ ਇੱਦਾਂ ਨਹੀਂ ਉੱਦਾਂ ਨਹੀਂ ਨਾ। ਸੋ ਫਿਰ ਮੈਂ ਕਹਿੰਦਾ ਉਹ ਇੰਟਰਵਿਊ ਦੇਖਿਓ ਵੀ ਆ ਜਿਹੜੀਆਂ ਹਸਤੀਆਂ ਤਿਆਰ ਕੀਤੀਆਂ ਜਾਂਦੀਆਂ ਨੇ ਤੁਹਾਡੇ ਸਿਰਾਂ ਦੇ ਉੱਤੇ, ਭਾਵੇਂ ਕੋਈ ਪੋਲੀਟੀਸ਼ਨ ਹੈ ਭਾਵੇਂ ਕੋਈ ਰਿਲੀਜੀਅਸ ਲੀਡਰ ਹੈ, ਕਿਵੇਂ ਤੁਹਾਡੇ ਸਿਰਾਂ ਦੇ ਉੱਤੇ ਬਿਠਾ ਦਿੱਤਾ ਜਾਂਦਾ, ਕਿਵੇਂ ਉਹਨੂੰ ਰੱਬ ਦਾ ਅਵਤਾਰ ਬਣਾ ਦਿੱਤਾ ਜਾਂਦਾ, ਤੇ ਕਿਵੇਂ ਫਿਰ ਤੁਹਾਨੂੰ ਜਿਹੜਾ ਆ ਜਾਨਵਰ ਬਣਾ ਕੇ ਉਹਨਾਂ ਦੇ ਥਰੂ ਜਿਹੜਾ ਆ ਵਰਤਿਆ ਜਾਂਦਾ, ਆਹ ਜ਼ਰੂਰ ਵੇਖਿਓ। ਅੱਜ ਵੀ ਪਿੰਡਾਂ ਵਾਲਿਆਂ ਦੇ ਪਰਿਵਾਰ ਵਾਲੇ ਸਾਰੇ ਬੰਦੇ ਜਿਉਂਦੇ ਜਾਗਦੇ ਹੈਗੇ ਆ, ਉਹ ਕਿਉਂ ਨਹੀਂ ਉਹਨਾਂ ਦੀ ਸੋਚ ਦੇ ਉੱਤੇ ਖੜਦੇ, ਉਹ ਕਿਉਂ ਨਹੀਂ ਆ ਗੱਲਾਂ ਕਰਦੇ ਜਿਹੜੇ ਅੰਮ੍ਰਿਤਪਾਲ ਕਰ ਰਿਹਾ। ਮੈਂ ਇੱਕ ਬੰਦਾ ਕੱਲ ਪਰਸੋਂ ਗੱਲ ਕਰਦਾ ਸੀ, ਕਹਿੰਦਾ ਬਈ ਅਸੀਂ ਅਸੀਂ ਕਿਉਂਕਿ ਗੁਲਾਮ ਆ, ਸਿੱਖਾਂ ਦੀ ਦੁਸ਼ਮਣ ਆ ਭਾਰਤੀ ਸਰਕਾਰ, ਅਤੇ ਉਹ ਜੀ ਮਾੜਾ ਮੋਟਾ ਜੇ ਕਿਤਾਬਾਂ ਵੀ ਪੜ੍ਹ ਲੈਣ 10-10 ਸਾਲ ਦੀ ਸਜ਼ਾ ਮਿਲਦੀ ਆ। ਜੇ ਕਿਤਾਬ ਪੜ੍ਹਨ 'ਤੇ ਸਿੱਖਾਂ ਨੂੰ 10-10 ਸਾਲ ਦੀ ਸਜ਼ਾ ਮਿਲਦੀ ਆ, ਅਤੇ ਸਿਮਰਨਜੀਤ ਸਿੰਘ ਮਾਨ ਕਿੱਦਾਂ ਜਿਹੜਾ ਆ ਖਾਲਿਸਤਾਨ ਦੇ ਨਾਅਰੇ ਲਾਈ ਜਾਂਦਾ ਅਤੇ ਉਹਨੂੰ ਕੋਈ ਕੁਛ ਨਹੀਂ ਕਹਿੰਦਾ। ਸੋ ਭਰਾਵੋ ਬਚੋ, ਆਪਾਂ ਤਾਂ ਇਹ ਕਹਿ ਸਕਦੇ ਹਾਂ ਸਾਡੀ ਤਾਂ ਸਾਰੀ ਸੋਚ ਸਾਰਾ ਜ਼ੋਰ ਸਾਰਾ ਕੁਛ ਇਹਦੇ 'ਤੇ ਹੀ ਆ ਵੀ ਬਚੋ। ਆਪਾਂ ਕਿਸੇ ਭੈਣ ਭਰਾ ਦਾ ਘਰ ਜੇ ਉਜੜਨ ਤੋਂ ਬਚਾ ਸਕਦੇ ਹਾਂ ਤਾਂ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ। ਬਾਕੀ ਹਰ ਇੱਕ ਨੇ ਮਰ ਜਾਣਾ, ਕੋਈ ਮੈਂ ਜੇ ਕਹਾਂ ਵੀ ਮੇਰੀ ਛਾਤੀ 'ਚ ਸਟੀਲ ਦੀ ਬਣੀ ਆ ਵੀ ਮੇਰੇ ਗੋਲੀ ਨਹੀਂ ਵੱਜਣੀ, ਬਈ ਆ ਮੇਰੇ ਸਿਰ ਕਿਤੇ ਪੱਥਰ ਦਾ ਬਣਿਆ ਵੀ ਮੇਰੇ ਕਿਰਪਾਨ ਨਹੀਂ ਵੱਜਣੀ, ਇਹ ਤਾਂ ਕੋਈ ਗੱਲ ਨਹੀਂ ਹੈਗੀ। ਬਾਕੀ ਇਹ ਸਭ ਨੇ ਚੱਲ ਜਾਣਾ, ਪਰ ਇਹ ਆ ਕਿ ਅੱਜ ਜੇ ਅਸੀਂ ਲੋਕਾਂ ਨੂੰ ਸੁਚੇਤ ਕਰ ਸਕਦੇ ਹਾਂ ਤੇ ਕਰਨਾ ਸਾਡਾ ਫਰਜ਼ ਬਣਦਾ, ਤੇ ਜਿੰਨੇ ਕੁ ਮੇਰੇ ਜਿੰਨਾ ਕੁ ਮੇਰੀ ਖੋਪੜੀ ਦੇ ਵਿੱਚ ਅਕਲ ਹੈਗੀ ਆ, ਜਿੰਨਾ ਕੁ ਮੈਂ ਸੋਚ ਦਾ ਮਾਲਕ ਹੋਵਾਂਗਾ, ਜਿੰਨਾ ਕੁ ਮੈਂ ਕਰ ਸਕਦਾ ਹੋਵਾਂਗਾ, ਮੇਰਾ ਫਰਜ਼ ਬਣਦਾ ਐਜ਼ ਆ ਹਿਊਮਨ ਬੀਇੰਗ ਐਜ਼ ਆ ਸਿੱਖ, ਬਈ ਮੈਂ ਜਿਹੜਾ ਆ ਜੇ ਕਿਸੇ ਦਾ ਵੀ ਬਚਾਅ ਹੋ ਸਕਦਾ, ਕਿਸੇ ਦਾ ਵੀ ਭਲਾ ਹੋ ਸਕਦਾ, ਕਿਸੇ ਨੂੰ ਵੀ ਸਹੀ ਰਾਹੇ ਪਾ ਸਕਦੇ ਹਾਂ, ਅਤੇ ਸਾਡਾ ਸਾਰਿਆਂ ਦਾ ਉਵੇਂ ਤਾਂ ਫਰਜ਼ ਬਣਦਾ। ਪਰ ਮੈਂ ਸਮਝਦਾ ਹਾਂ, ਮੈਨੂੰ ਪਤਾ ਆ ਵੀ ਹਰ ਇੱਕ ਦੀ ਮਜਬੂਰੀ ਹੁੰਦੀ ਆ, ਨਹੀਂ ਕੋਈ ਉਹ ਕਰ ਸਕਦਾ, ਪਰ ਜਿਹੜੇ ਕੇਅਰ ਕਰਦੇ ਆ, ਜਿਹੜੇ ਮੈਨੂੰ ਮੈਸੇਜ ਵੀ ਕਰਦੇ ਆ ਵੀ ਭਰਾ ਆਪਣਾ ਖਿਆਲ ਰੱਖਿਆ ਕਰੋ, ਇਹ ਹੈ ਵੋ ਹੈ, ਉਹਨਾਂ ਦਾ ਵੀ ਧੰਨਵਾਦ ਆ, ਤੁਸੀਂ ਕੁਛ ਵਧੀਆ ਮੇਰੇ ਲਈ ਸੋਚਦੇ ਹੋਵੋਗੇ ਤਾਂ ਹੀ ਕਹਿੰਦੇ ਹੋ। ਬਾਕੀ ਗਾਲਾਂ ਕੱਢਣ ਵਾਲੇ ਤਾਂ ਯਾਰ ਬਹੁਤ ਕੁਛ ਕਈ ਇਹੀ ਕਹੀ ਜਾਂਦੇ ਆ, ਇਲਜ਼ਾਮ ਲਾਉਣ ਨੂੰ ਕੀ ਆ, ਕਈ ਕਹੀ ਜਾਂਦੇ ਆ ਵੀ ਆਹ ਪਿੰਡ 'ਚ ਜਿਹੜੇ ਰਹਿੰਦਾ ਉੱਥੇ ਕੋਈ ਇਹਨੂੰ ਪੁੱਛਦਾ ਨਹੀਂ, ਅਤੇ ਆ ਇੱਦਾਂ ਬਹਿ ਕੇ ਗੱਡੀ ਦੇ ਵਿੱਚ ਗੱਲਾਂ ਕਰੀ ਜਾਂਦਾ। ਭਰਾਵੋ ਜਾਓ ਯਾਰ, ਤੁਹਾਨੂੰ ਕੰਮ ਕਰੋ ਆਪਣਾ ਵੀ, ਬੇਵਕੂਫੋ, ਆਹ ਸਿਰੋਂ ਮੋਨਾ ਆ, ਮੈਂ ਸਿਰੋਂ ਮੋਨਾ ਆ, ਜਿਹੜੀ ਜਥੇਬੰਦੀ ਦਾ ਪ੍ਰਧਾਨ ਜਿਹੜਾ ਆ ਦੀਪ ਸਿੱਧੂ ਸੀਗਾ, ਦੀਪ ਸਿੱਧੂ ਦੇ ਤਾਂ ਤੁਸੀਂ ਅੰਦਰ ਨੂੰ ਦਾੜੀ ਕੱਢਤੀ ਝੂਠ ਮਾਰ ਮਾਰ ਕੇ, ਬਈ ਦੀਪ ਸਿੱਧੂ ਦੇ ਅੰਦਰ ਦਾੜੀ ਸੀ, ਉਹ ਤੇ ਪੂਰਾ ਸੰਪੂਰਨ ਸਿੱਖ ਸੀਗਾ, ਫਲਾਣਾ ਸੀਗਾ। ਜਦੋਂ ਅੰਮ੍ਰਿਤਪਾਲ ਨੂੰ ਪੁੱਛਿਆ ਉਹ ਕਹਿੰਦਾ ਕਿ ਉਹ ਜਿਹੜਾ ਦੁਬਾਰਾ ਪੁਨਰ ਜਨਮ ਲੈ ਕੇ ਆਏਗਾ ਤੇ ਫਿਰ ਦੁਬਾਰਾ ਸ਼ਹੀਦ ਹੋਏਗਾ ਤੇ ਫਿਰ ਜਿਹੜਾ ਆ ਕੌਮ ਦਾ ਯੋਧਾ ਬਣੇਗਾ, ਫਲਾਣਾ ਹੋਏਗਾ। ਉਹ ਭਰਾਵੋ ਨਾ ਮਾਰੋ ਯਾਰ, ਗੱਪਾਂ ਨਾ ਮਾਰੋ, ਤੁਸੀਂ ਮਰਨਾ, ਤੁਸੀਂ ਮਾਰਨਾ ਆ, ਤੁਸੀਂ ਗੁਲਾਮ ਹੋ ਯਾਰ, ਤੁਸੀਂ ਜੋ ਕਰਨਾ ਕਰੋ, ਕਿਉਂ ਯਾਰ ਆਮ ਬੰਦਿਆਂ ਨੂੰ ਨੁਕਸਾਨ ਕਰਾਉਣ ਨੂੰ ਲੈ ਕੇ ਚੱਲੇ ਹਾਂ ਵੀ ਆਮ ਲੋਕਾਂ ਦੇ। ਪਹਿਲਾਂ ਦੱਸੋ ਵੀ ਤੁਸੀਂ ਇੰਨਾ 10-12 ਸਾਲ ਦੇ ਵਿੱਚ ਜਿਹੜਾ 2.5 ਲੱਖ ਬੰਦਾ ਮਰਿਆ, ਕਿ ਉਹ ਜਥੇਬੰਦੀ ਦੇ ਜਿਹੜੇ ਵੀ ਜਥੇਬੰਦੀਆਂ ਦੇ ਪ੍ਰਧਾਨ ਸੀਗੇ, ਵੈੱਲ ਨੋਨ ਬੰਦੇ ਸੀਗੇ, ਕਿ ਉਹਨਾਂ ਦੇ ਪਰਿਵਾਰਾਂ ਦੇ ਕੋਈ ਮਰੇ ਆ? ਆਮ ਬੰਦਿਆਂ ਦੇ ਮਰੇ ਆ, ਭਾਵੇਂ ਆਮ ਬੰਦਿਆਂ ਦੇ ਗਰੀਬੀ ਕਰਕੇ ਜਾਂ ਕਿਸੇ ਦੁਸ਼ਮਣੀ ਕਰਕੇ ਬੰਦੇ ਖਾੜਕੂ ਬਣ ਗਏ, ਉਹ ਮਾਰੇ ਗਏ, ਅੱਗੇ ਉਹਨਾਂ ਦੇ ਪਰਿਵਾਰ ਚੱਕ ਚੱਕ ਕੇ ਗਰੀਬੀ ਕਰਕੇ ਚੱਕ ਕੇ ਸੌਖੇ ਸੀ ਮਾਰਤੇ, ਜਿਹੜਾ ਆ ਸਾਫ਼ ਕਰਤੇ। ਜਿਹੜੇ ਕਹਿੰਦੇ ਕਹਾਉਂਦੇ ਨਾਮ ਸੀਗੇ ਉਹਨਾਂ ਨੇ ਤਾਂ ਆਪਣੇ ਬੱਚੇ ਆਪ ਵਿਦੇਸ਼ਾਂ 'ਚ ਭੇਜੇ ਆ, ਕਹਿੰਦੇ ਕਹਾਉਂਦੇ ਬੰਦੇ ਸੀ ਉਹ ਤਾਂ ਉਦੋਂ ਵੀ ਹੱਥ ਖੜੇ ਕਰਕੇ ਬਾਹਰ ਨਿਕਲ ਗਏ ਸੀ ਅਤੇ ਆਪ ਵਿਦੇਸ਼ਾਂ ਦੇ ਵਿੱਚ ਅੱਜ ਵੀ ਜਿਉਂਦੇ ਜਾਗਦੇ ਬੈਠੇ ਆ। ਉਹਨਾਂ ਦੇ ਤਾਂ ਬੱਚੇ ਵੀ ਆ, ਉਹਨਾਂ ਦੇ ਪਰਿਵਾਰ ਵੀ ਆ, ਉਹ ਸਾਰੇ ਜਿਉਂਦੇ ਜਾਗਦੇ ਬੈਠੇ ਆ, ਉਹਨਾਂ ਦਾ ਤਾਂ ਕੋਈ ਮਰਿਆ ਨਹੀਂ। ਜੇ ਇੱਕ ਅੱਧ ਕੋਈ ਮਰਿਆ ਆ, ਉਹ ਭਾਵੇਂ ਸਾਜਿਸ਼ ਦੇ ਤਹਿਤ ਮਰ ਗਿਆ ਵੀ ਦੂਜਿਆਂ ਨੇ, ਆਪਣਿਆਂ ਨੇ ਹੀ ਦੂਜਿਆਂ ਨੇ ਕਿਤੇ ਮਰਵਾਤਾ, ਆਪਣੀ ਰੰਜਿਸ਼ 'ਤੇ ਮਾਰੇ ਜਾਂ ਹੋਰ ਕਿਸੇ ਕਾਰਨ ਕਰਕੇ, ਅਤੇ ਤੁਸੀਂ ਉਹਨੂੰ ਧੱਕੇ ਨਾਲ ਸ਼ਹੀਦ ਬਣਾਤਾ ਅਤੇ ਅਰਬਾਂ ਖਰਬਾਂ ਦੇ ਮਾਲਕ ਬਣ ਗਏ। ਇੱਕ ਬੰਦਾ ਮਰਿਆ ਅਤੇ ਤੁਸੀਂ ਅਰਬਾਂ ਖਰਬਾਂ ਦੇ ਮਾਲਕ ਬਣ ਗਏ।
ਰੋਲ ਤਾਂ ਉਹ ਗਏ ਆ ਜਿਹੜੇ ਦੇਖੋ ਜਿਨ੍ਹਾਂ ਦੀ ਕੰਧਾਂ ਤੱਕ ਨਹੀਂ ਹੈਗੀਆਂ ਘਰ ਦੇ ਵਿੱਚ, ਅਤੇ ਮਾਵਾਂ ਦੇ ਤਿੰਨ ਤਿੰਨ ਚਾਰ ਚਾਰ ਪੁੱਤ ਮਾਰੇ ਗਏ, ਘਰ ਵਾਲੇ ਮਾਰੇ ਗਏ, ਸਹੁਰੇ ਮਾਰੇ ਗਏ, ਜਾਂ ਦਿੱਲੀ ਵੇਖੋ ਕੀ ਹਾਲ ਹੋਇਆ। ਉਹ ਤੁਹਾਡੀਆਂ ਗੱਲਾਂ ਨਾਲ ਤੁਹਾਡਾ ਕੱਖ ਨਹੀਂ ਜਾਣਾ, ਮਰਨੇ ਆ ਲੋਕਾਂ ਦੇ ਬੱਚੇ, ਅਤੇ ਸਾਡਾ ਐਜ਼ ਆ ਸਿੱਖ ਫਰਜ਼ ਬਣਦਾ ਵੀ ਅਸੀਂ ਲੋਕਾਂ ਦੇ ਬੱਚਿਆਂ ਨੂੰ, ਕਿਉਂਕਿ ਆਪਾਂ ਗੱਲਾਂ ਦੇ ਬਹੁਤ ਵੱਡੀਆਂ ਵੱਡੀਆਂ ਕਰਦੇ ਹਾਂ ਵੀ ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਜਾਂ ਹੋਰ ਕਈ ਇੱਦਾਂ ਦੇ ਪ੍ਰਮਾਣ ਦਿੰਦੇ ਹਾਂ ਵੀ ਸਿੱਖ ਜਿਹੜਾ ਨਫ਼ਰਤ ਨਹੀਂ ਕਰਦਾ, ਉਹ ਨਹੀਂ ਕਰਦਾ। ਆਪ ਤਾਂ ਤੁਸੀਂ ਇੱਕ ਦੂਜੇ ਨੂੰ ਯਾਰ ਮਰਵਾਉਂਦੇ ਰਹੇ ਹਾਂ, ਉਦੋਂ ਤੁਸੀਂ ਕਹਿ ਦਿੰਦੇ ਹੋ ਵੀ ਸਾਡੀ ਕੌਮ 'ਚ ਜਿਹੜੇ ਆ ਧੋਖੇਬਾਜ਼ ਵੀ ਬੜੇ ਆ, ਗੰਗੂ ਦੇ ਪੁੱਤ ਵੀ ਬੜੇ ਆ, ਫਲਾਣੇ ਆ, ਢੰਗਾਣੇ ਆ, ਮਤਲਬ ਹਰ ਗੱਲ ਦੀ ਯਾਰ ਤੁਸੀਂ ਬੇਤੁੱਕੀ ਜਿਹਾ ਜਵਾਬ ਦੇ ਦੇਣਾ। ਤੁਹਾਡੇ ਕੋਲ ਤੱਥਾਂ ਦੇ ਨਾਲ, ਤੱਤਾਂ ਦੇ ਨਾਲ, ਦਲੀਲ ਦੇ ਨਾਲ ਕੋਈ ਗੱਲ ਨਹੀਂ ਹੈਗੀ। ਸੋ ਫਿਰ ਮੈਂ ਸਾਰਿਆਂ ਦਾ ਧੰਨਵਾਦੀ ਹਾਂ ਜਿਹੜੇ ਵਧੀਆ ਸੋਚਦੇ ਆ ਮੇਰੇ ਬਾਰੇ, ਅਤੇ ਥੈਂਕ ਯੂ ਸਾਰਿਆਂ ਦਾ। ਅਤੇ ਬਾਕੀ ਤੁਸੀਂ ਆ ਵੀਡੀਓ ਜਿਹੜੀ ਮੈਂ ਜ਼ਿਕਰ ਕੀਤਾ ਉਹ ਜ਼ਰੂਰ ਦੇਖਿਓ, ਤੁਹਾਨੂੰ ਪਤਾ ਲੱਗੇਗਾ ਵੀ ਕਿਵੇਂ ਜਿਹੜਾ ਆ ਸਾਡੇ ਸਿਰਾਂ 'ਤੇ ਬੰਦੇ ਨੂੰ ਲਿਆ ਕੇ ਬਿਠਾ ਦਿੱਤਾ ਜਾਂਦਾ ਅਤੇ ਉਹਨੂੰ ਮੁੜ ਕੇ ਚੌਧਰੀ ਬਣਾ ਦਿੱਤਾ ਜਾਂਦਾ, ਅਤੇ ਫਿਰ ਉਹ ਚੌਧਰੀ ਜਿਹੜਾ ਆ ਕਿਵੇਂ ਜਿਹੜੀਆਂ ਇਹ ਰਾਜਨੀਤਿਕ ਪਾਰਟੀਆਂ ਹੁੰਦੀਆਂ ਨੇ ਉਹਨਾਂ ਨੂੰ ਜਿਹੜਾ ਆ ਸਪੋਰਟ ਦਿੰਦੇ ਆ। ਮਰਦੇ ਤੁਸੀਂ ਆ, ਪੈਸੇ ਤੁਹਾਡੇ ਵਰਤੇ ਜਾਂਦੇ ਆ, ਟਾਈਮ ਤੁਹਾਡਾ ਵਰਤਿਆ ਜਾਂਦਾ, ਸਰੀਰ ਤੁਹਾਡੇ ਵਰਤੇ ਜਾਂਦੇ ਨੇ, ਦਿਮਾਗ ਇਹਨਾਂ ਦੇ ਚੱਲਦੇ ਆ। ਕਿਉਂਕਿ ਅਗਲੇ ਕਹਿ ਦਿੰਦੇ ਆ ਵੀ ਪੜ੍ਹਾਈ ਕਰਨ ਨਾਲ ਤਾਂ ਬੰਦਾ ਦਲੇਰ ਨਹੀਂ ਬਣਦਾ, ਪੜ੍ਹਾਈ ਕਰਨ ਨਾਲ ਬੰਦਾ ਮੂਰਖ ਬਣਦਾ, ਪੜ੍ਹਨਾ ਨਹੀਂ ਚਾਹੀਦਾ ਤੁਹਾਨੂੰ। ਜਿਹੜਾ ਬੰਦਾ ਆਪ 12ਵੀਂ ਫੇਲ ਆ ਉਸ ਤੋਂ ਹੋਰ ਕੀ ਤੁਸੀਂ ਆਸ ਰੱਖ ਸਕਦੇ, ਉਹਨਾਂ ਦਾ ਕਹਿਣਾ ਹੀ ਆ ਵੀ ਪੜ੍ਹਾਈ ਜਿਹੜੀ ਆ ਤੁਹਾਡਾ ਦਿਮਾਗ ਖਰਾਬ ਕਰ ਦਿੰਦੀ ਆ। ਸੋ ਥੋੜ੍ਹਾ ਜਿਹਾ ਬਚੋ ਯਾਰ ਇਹਨਾਂ ਦੋਗਲਿਆਂ ਬੰਦਿਆਂ ਤੋਂ। ਅਗਲੇ ਤੁਹਾਨੂੰ ਕਹਿੰਦੇ ਆ ਵੀ ਤੁਸੀਂ ਕੋਟ ਪੈਂਟ ਨਹੀਂ ਪਾਉਣਾ, ਬਈ ਕੋਟ ਪੈਂਟ ਜਿਹੜਾ ਆ ਅੰਗਰੇਜ਼ਾਂ ਦੀ ਨਿਸ਼ਾਨੀ ਆ, ਅੰਗਰੇਜ਼ਾਂ ਦੀ ਉਹ ਆ, ਅਤੇ ਤੁਸੀਂ ਕੋਟ ਪੈਂਟ ਜਦੋਂ ਪਾ ਲੈਂਦੇ ਹੋ ਤਾਂ ਇਹ ਗੁਲਾਮੀ ਦਾ ਅਹਿਸਾਸ ਦਿੰਦਾ, ਜਦੋਂ ਆਪਣੇ ਆਪ ਠੰਡ ਲੱਗੀ ਤਾਂ ਅਗਲੇ ਨੇ ਕੋਟ ਪਾ ਲਿਆ। ਜਿਹੜੀ ਦਵਾਈਆਂ ਆ, ਦਵਾਈਆਂ ਦੇਸੀਆਂ ਦੀ ਜਿਹੜੀ ਆ ਉਹ ਆ ਖੋਜ ਆ, ਹੁਣ ਬਿਮਾਰ ਹੋਇਆ ਅੰਮ੍ਰਿਤਪਾਲ ਦਵਾਈ ਖਾ ਕੇ ਹੀ ਠੀਕ ਹੋਊਗਾ, ਆਪਣਾ ਜੀ ਕੀਤਾ ਕਾਲੀ ਐਨਕਾਂ ਪਾ ਤੀਆਂ, ਰੇਬਨ ਦੱਸੋ ਵੀ ਕਿਹੜੇ ਦੇਸੀ ਦੀ ਕੰਪਨੀ ਆ ਰੇਬਨ ਜਿਹਦੀਆਂ ਤੂੰ ਐਨਕਾਂ ਪਾ ਕੇ ਫਿਰਦਾ। ਆਪਣੀਆਂ ਅੱਖਾਂ ਦਾ ਡਰ ਆ ਬਈ ਆਪਣੀਆਂ ਅੱਖਾਂ ਕਿਤੇ ਧੁੱਪ 'ਚ ਜਾਂ ਹੋਰ ਕਿਸੇ ਚੀਜ਼ 'ਚ ਖਰਾਬ ਨਾ ਹੋ ਜਾਣ ਅਤੇ ਐਨਕਾਂ ਲਾ ਕੇ ਆਪਣੀ ਅੱਖਾਂ ਨੂੰ ਬਚਾਉਣਾ ਆ। ਪਰ ਜੇ ਤੁਹਾਡੇ ਘਰ 'ਚ ਕੋਈ ਬਜ਼ੁਰਗ ਆ ਜਿਹਦੇ ਗੋਡੇ ਦੁੱਖਦੇ ਆ, ਗਿੱਟੇ ਦੁੱਖਦੇ ਆ, ਕੋਈ ਲੱਤ ਟੁੱਟੀ ਆ, ਕੋਈ ਸਰੀਰਕ ਪ੍ਰੋਬਲਮ ਆ, ਕੋਈ ਸਪਾਈਨ ਦੀ ਪ੍ਰੋਬਲਮ ਆ, ਉਹ ਬੈਂਚ 'ਤੇ ਨਹੀਂ ਬਹਿ ਸਕਦੇ, ਉਹ ਜਿਹੜਾ ਆ ਫਿਰ ਜਾਂ ਗੁਲਾਮੀ ਨਾਲ ਜੋੜ ਦੇਣਗੇ ਜਾਂ ਤੁਹਾਨੂੰ ਕਹਿ ਦੇਣਗੇ ਵੀ ਤੁਸੀਂ ਗੁਰੂ ਨਿੰਦਕ ਹੋ, ਗੁਰੂ ਦੀ ਬਰਾਬਰੀ ਕਰ ਰਹੇ ਹੋ। ਸੋ ਯਾਰ ਦੋਗਲੇ ਬੰਦੇ ਆ, ਤੁਸੀਂ ਇਹਨਾਂ ਦੀਆਂ ਸਪੀਚਾਂ ਹੀ ਤੁਸੀਂ ਵੇਖ ਲਓ ਅਤੇ ਜਿਵੇਂ ਵਿਚਰਦੇ ਆ ਉਹ ਵੇਖ ਲਓ, ਜਿਹੜੀ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਘੁੰਮਦੇ ਆ ਉਹ ਕਿਹੜੇ ਦੇਸੀਆਂ ਦੀ ਖੋਜ ਆ? ਜੇ ਦੇਸੀਆਂ ਦੀ ਖੋਜ ਵੀ ਆ ਉਹ ਸਿੱਖਾਂ ਦੀ ਤਾਂ ਖੋਜ ਨਹੀਂ ਹੋ ਸਕਦੀ, ਅਤੇ ਹਿੰਦੂਆਂ ਨਾਲ ਤਾਂ ਤੁਸੀਂ ਅੱਗੇ ਜੈਲਸ ਕਰਦੇ ਹੋ ਬਈ, ਉਹ ਤਾਂ ਕਹਿੰਦੇ ਹੋ ਵੀ ਸਾਡੇ ਦੁਸ਼ਮਣ ਆ ਹਿੰਦੂ, ਹਿੰਦੂ ਧੱਕਾ ਕਰਦੇ ਆ, ਹਿੰਦੂ ਸਾਡੇ ਦੁਸ਼ਮਣ ਆ, ਕ੍ਰਿਸਚਨ ਸਾਡੇ ਦੁਸ਼ਮਣ ਆ, ਅਤੇ ਸਿੱਖਾਂ ਦੀ ਆਜ਼ਾਦ ਕੀਤੀਆਂ ਹੋਈਆਂ ਚੀਜ਼ਾਂ ਜਿਹੜੀਆਂ ਵਰਤੋਂ, ਫਿਰ ਸਿੱਖਾਂ ਦੀ ਆਜ਼ਾਦ ਕੀਤੀਆਂ ਹੋਈਆਂ ਜਿਹੜੀਆਂ ਨੇ ਘੋੜਿਆਂ ਦੀ ਨਸਲਾਂ ਉਹ ਰੱਖੋ, ਸਿੱਖਾਂ ਦੀ ਆਜ਼ਾਦ ਕੀਤੀਆਂ ਹੋਈਆਂ ਜਿਹੜੀ ਬੰਦੂਕਾਂ ਦੀਆਂ ਉਹ ਆ ਉਹ ਆਪਣੀ ਸਿਕਿਉਰਿਟੀ ਵਿੱਚ ਰੱਖੋ। ਗੋਰਿਆਂ ਅੰਗਰੇਜ਼ਾਂ ਦੀ ਕਿਉਂ ਯਾਰ? ਬੰਦੂਕਾਂ ਦੀ ਟੈਕਨੋਲੋਜੀ, ਉਹਨਾਂ ਦੀ ਮਹਿੰਗੀਆਂ ਮਹਿੰਗੀਆਂ ਗੰਨਾਂ ਤੁਸੀਂ ਵਰਤਦੇ ਹੋ, ਅਸੀਂ ਤਾਂ ਗੁਲਾਮ ਹੁੰਦੇ ਹਾਂ। ਅੰਗਰੇਜ਼ਾਂ ਨੇ ਸਾਡਾ ਜਿਹੜਾ ਰਾਜ ਖੋਹ ਲਿਆ ਆਹੀ ਬੰਦੂਕਾਂ ਨਾਲ ਰਾਜ ਖੋਇਆ ਸੀ ਅੰਗਰੇਜ਼ਾਂ ਨੇ, ਆ ਭਾਵੇਂ ਤੁਸੀਂ ਬਰੇਟਾ ਚੱਕੀ ਫਿਰਦੇ ਹੋ ਹੋਰ ਚੱਕੀ ਫਿਰਦੇ ਹੋ, ਆਹੀ ਇਹਨਾਂ ਨਾਲ ਹੀ ਰਾਜ ਖੋਇਆ ਸੀ ਸਾਡਾ, ਉਹ ਤੁਹਾਨੂੰ ਵਰਤਣੀਆਂ ਨਹੀਂ ਚਾਹੀਦੀਆਂ। ਅਤੇ ਭਰਾਵੋ ਜਦੋਂ ਆ ਜਿਵੇਂ ਮੋਦੀ ਕਹਿੰਦਾ ਆ ਵੀ ਇੰਡੀਆ ਦਾ ਹੀ ਸਮਾਨ ਲੈਣਾ ਉਹ ਕਰਨਾ, ਅਤੇ ਜੇ ਤੁਸੀਂ ਵੀ ਉਹੀ ਸੋਚ ਰੱਖਦੇ ਹੋ ਤਾਂ ਫਿਰ ਤੁਹਾਡੇ ਪੱਲੇ ਗੁਲੇਲਾਂ ਰਹਿ ਜਾਣੀਆਂ, ਗੁਲੇਲਾਂ ਗੁਲੇਲ ਦੇ ਨਾਲ ਫਿਰ ਕਰਿਓ ਜਿਹੜਾ ਕਹਿੰਦੇ ਹੋ ਨਾ ਵੀ ਤੁਸੀਂ ਆਪਣੇ ਹੱਕ ਲੈਣੇ ਆ ਅਤੇ ਜਿਹੜਾ ਆ ਸਰਕਾਰਾਂ ਹਿਲਾਓਗੇ, ਫਿਰ ਗੁਲੇਲਾਂ ਨਾਲ ਅਤੇ ਹੋਰ ਤੀਲੀਆਂ ਨਾਲ ਅਤੇ ਹੋਰ ਚੀਜ਼ਾਂ ਦੇ ਨਾਲ ਕਰਿਓ। ਉਹ ਭਰਾਵੋ ਕਿਉਂ ਯਾਰ ਕਿਉਂ ਮਗਰ ਪਏ ਹੋ ਕੌਮ ਦੇ, ਕਿਉਂ ਤੁਸੀਂ ਲੱਗੇ ਹੋ ਬੰਦੇ ਮਰਵਾਉਣ? ਮੰਨ ਜਾਓ ਯਾਰ ਹਾਥੀ ਬੰਨੇ ਆ, ਹੋਰ ਤਾਂ ਕੁਛ ਕਹਿ ਨਹੀਂ ਸਕਦੇ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।